देखे कि नहीं कितना पानी। मोती कहना पानी बंद करना, चेक कर पानी चेक कर। दाखिल होने लगे हैं सुखी टनल और साउंड ऑफ दी बाइक चल रहे बाहर ही आ गया लारी हैवी बाइक क्रॉस कर रहा है। दिन चढ़ गया ये डैम है जनाब। ओए होए कितना पानी है थल्ले, डर लग रहा थल्ले देख के दोस्ता। चेक कर देखे कि नहीं कितना पानी। मोती कहना पानी बंद करना, चेक कर पानी चेक कर। हाँ मैनू चेक कर की हाल हो गया हाल बड़ा ज़बरदस्त है दोस्ता। ठंडी हवा, सुखी किनारी डैम। गाइस हम सुखी किनारी डैम पे पहुंच गए हैं। यहाँ पे काफ़ी पानी इकट्ठा किया हुआ है इन्होंने। बहुत ही खूबसूरत नज़ारा है। कैमरे में जो नज़र आता है ना वो आँखों से नहीं नज़र आता है। जो नज़ारा आँखों से आता है वो कैमरा आ गया।
ਵੈਸੇ ਨਾ ਪਿਆਰ ਹੀ ਬੜਾ ਵਾ। ਆਹ ਦੇਖ ਮਤਲਬ ਪਹਾੜਾਂ ਨਾਲ ਪਾਣੀ ਨਾਲ ਕਿੰਨਾ ਪਿਆਰ ਆ। ਮੈਂ ਮੋਟਰਸਾਈਕਲ ਤੇ ਆ ਗਿਆ ਫੈਸਲਾਬਾਦ ਤੋਂ, ਤੂੰ ਨਾ ਹੀ ਤੂੰ ਕੋਲ ਗੱਡੀਆਂ ਵੀ ਹੈਗੀਆਂ ਵਾ, ਗੱਡੀਆਂ ਨੂੰ ਪਤਾ ਨਹੀਂ ਕਿੱਥੇ ਅੰਦਰ ਨੱਪ ਕੇ ਰੱਖਦੇ, ਬਾਹਰ ਕੱਢਦੇ ਹੀ ਨਹੀਂ। ਉਸਤਾਦ ਜੀ ਤੁਸੀਂ ਭਾਈ ਭਾਈ ਵੇਟ ਕਰ ਰਹੇ ਆ, ਮੁੰਡਾ ਕਿੱਥੇ ਰਹਿ ਗਿਆ ਵਾ। ਓਏ ਹੋਏ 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 ਹੋਏ, ਬਹੁਤ ਪਾਣੀ ਆ ਭਾਈ, ਬਹੁਤ ਪਾਣੀ ਆ। ਉਹ ਫੇਰ ਬੱਕਰੇ ਆ ਗਏ, ਉਹ ਅੱਗੇ ਥੱਲੇ ਆਉਣ ਲੱਗਾ ਸੀ ਭਾਈਓ ਭਾਈ ਨਾ। ਪਰੇ ਹੋਇਓ ਓਏ, ਪਰੇ ਹੋਇਓ, ਲੇਟ ਹੋ ਗਏ ਅਸੀਂ, ਫਿਸਲ ਜਾਣਾ ਵਿੱਚ। ਓਹੋ ਇੱਕ ਹੋਰ ਵੱਡਾ ਗਲੇਸ਼ੀਅਰ ਆ ਗਿਆ ਭਾਣ। ਇੱਥੇ ਬੜੀ ਵਾਮ ਹੁੰਦੀ ਹੈ, ਠੰਡੇ ਪਾਣੀ ਨਾਲ ਨਹਾ ਰਹੇ ਹੋ, ਇੰਜੋਏ ਕਰ ਰਹੇ ਹੋ। ਵਿੱਚ ਨਹੀਂ ਵੜਨਾ ਚਾਹੀਦਾ ਗਲੇਸ਼ੀਅਰ ਤੇ ਨਾ, ਮੈਂ ਥੱਲੇ ਹੀ ਚੱਲਾ ਸੀ ਨਹੀਂ ਹੋਏ, ਧਿਆਨ ਨਾ ਹੋਏ, ਪਹਾੜਾਂ ਨਹੀਂ ਵੇਖਣਾ, ਮੋਟਰਸਾਈਕਲ ਸਹੀ ਚਲਾਉਣੀ ਆ। ਵੀਡੀਓ ਮੇਰੀ ਬਣੀ ਹੋਈ ਟਿਕਟ ਬਣਾਉਂਦੇ ਥੱਲੇ ਡਿੱਗ ਗਿਆ। ਤੋਬਾ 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 ਤੋਬਾ, ਚੈੱਕ ਕਰ, ਚੈੱਕ ਕਰ, ਚੈੱਕ ਕਰ, ਬਸ ਤੂੰ ਵੇਖੀ ਜਾ ਅੱਜ। ਜੀ ਦੋਸਤੋ ਅਸੀਂ ਹੋਰ ਪਹੁੰਚ ਗਿਆ ਆ। ਇਹ ਦੇਖੋ ਜੀ ਆਫਸ਼ੋਰ ਆ ਰਹੀ ਹੈ, ਬਹੁਤ ਰਸ਼ ਪਿਆ ਹੋਇਆ ਤੇ ਪਾਣੀ ਦੇ ਗੁਜ਼ਰਨ ਲੱਗੇ, ਅੱਲਾ ਖੈਰ ਕਰੇ। ਆਏ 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 ਓਏ ਦੇਖੋ, ਮੈਂ ਨਾ ਮੇਰੀ ਆਇਆ ਸੀ ਨਾ 2020 ਚ ਰਾਊਡ ਬੀਚ ਕਰਦੀ ਸੀ, ਮੈਨੂੰ ਯਾਦ ਆ ਗਿਆ ਪੁਆਇੰਟ ਤੋਂ, ਬੜੇ ਮਜ਼ੇ ਦੀ ਸੀ ਤੇ ਮੈਨੂੰ ਰਾਤੀ ਨੀਂਦ ਨਹੀਂ ਆਈ। ਪਹਾੜ ਹੈਗੇ ਆ, ਠੰਡੀ ਹਵਾ ਹੈਗੀ ਆ, ਉਹਦੀ ਕੋਈ ਟੈਨਸ਼ਨ ਨਹੀਂ ਹੈ। ਟੈਨਸ਼ਨ ਕਿਉਂ ਹੁੰਦਾ ਹੈ, ਮੈਂਟਲੀ ਰਿਲੈਕਸ ਸਾਰਾ ਕੁਝ ਤੁਹਾਡਾ ਕੁਝ ਨਹੀਂ ਕਰਦਾ ਵਾ। ਕੀ ਹੋ ਰਿਹਾ ਆਰਾਮ ਦੇ ਘੱਟੋ ਘੱਟ ਲਾਜ਼ਮੀ ਹੈ ਨਾ। ਮਜ਼ਾ ਆਇਆ ਨਾ, ਸਵਾਦ ਆ ਜਾਂਦਾ ਯਾਰ। ਪਰ ਇਹ ਵੀ ਉਹਨਾਂ ਹੱਸਦੇ ਜਿਹੜੇ ਦੂਰ ਰੱਖਦੇ ਆ ਕਿ ਲੋਕ ਉਹਨਾਂ ਨੇ ਬਸ ਸਾਰੀ ਗੱਲ ਦੇ ਵਿੱਚ ਖਾਮੀਆਂ ਕੱਢਣੀਆਂ ਆਉਂਦੀਆਂ, ਬੇਲੋਕ ਲੋਕਾਂ ਨੇ ਨਾ ਹਰ ਗੱਲ ਦੇ ਵਿੱਚ ਖਾਮੀਆਂ ਕੱਢਣੀਆਂ ਆਉਂਦੀਆਂ। ਤੁਹਾਡੀਆਂ ਸਾਰੀਆਂ ਟੈਨਸ਼ਨਾਂ ਖਤਮ ਹੋ ਜਾਂਦੀਆਂ ਇੱਥੇ ਆਓਗੇ। ਆਓ ਤੇ ਮੌਜਾਂ ਕਰੋ। ਹਾਂ ਵੀ ਦੋਸਤਾਂ, ਨਰਾਨ ਦੇ ਬਿਲਕੁਲ ਅਸੀਂ ਕਰੀਬ ਪਹੁੰਚ ਚੁੱਕੇ ਹਾਂ ਦੋਸਤਾਂ। ਓਏ ਹੋਏ ਹੋਏ, ਮਜ਼ਾ ਆ ਗਿਆ ਇੱਕ ਦਫਾ ਮੋਟਰਸਾਈਕਲ ਚਲਾਉਣ ਦਾ। ਉਸ ਸਮੇਂ ਮੈਂ 2015 ਚ ਮੋਟਰਸਾਈਕਲ ਚਲਾਈ ਸੀ ਕਸ਼ਮੀਰ ਦੇ ਵਿੱਚ, ਉਸ ਤੋਂ ਬਾਅਦ ਹੁਣ ਚਲਾਈ ਹੈ ਇੱਥੇ, ਖੁੱਲ ਕੇ ਮੋਟਰਸਾਈਕਲ ਚਲਾਈ ਹੈ, ਚੰਗੀ ਨੱਪੀ ਹੈ, ਮਜ਼ਾ ਆ ਗਿਆ। तो उम्मीद करता हूँ आपको आज का व्लॉग अच्छा लगा होगा और नारायण पहुंच के मिलते हैं अब।
और जन्नत में एंटर होते हुए आपको नेक्स्ट व्लॉग में मिलते हैं। अपना बहुत ख्याल रखिएगा और दुआओं में याद रखिएगा, और चैनल को सब्सक्राइब कर दें, लाइक कमेंट शेयर कर दें।